ਜਦ ਮਰੰਡੇ ਤੋਂ ਲਿਆਂਦੇ ਗਏ ਨਾ, ਕੈਦ ਕੀਤੇ ਗਏ ਇਹਨਾਂ ਨੂੰ, ਖਿਡੌਣੇ ਲਾਲਚ ਦਿੱਤੇ ਗਏ, ਖਾਣੇ ਪੀਣ ਬਹੁਤ ਜ਼ਿਆਦਾ ਦਿੱਤੇ ਗਏ ਵੀ ਇਹਨਾਂ ਨੂੰ ਬੱਚੇ ਹੈਗੇ ਆ ਆਪੇ ਲਾਲਚ ਦੇ ਲਾ ਕੇ ਅਤੇ ਵੀ ਯਕੀਨ ਮੰਨ ਜਾਣਗੇ। ਅਤੇ ਇਹਨਾਂ ਨੇ ਕੋਈ ਨਹੀਂ ਚੱਕਿਆ, ਕੁਛ ਖਾਧਾ ਨਹੀਂ, ਕਹਿੰਦਾ ਜੇ ਆਪਾਂ ਛਕ ਲਿਆ ਆਪਣੀ ਦਾਦੀ ਮਾਂ ਭੁੱਖੀ ਰਹੂਗੀ। ਜਿਸ ਟਾਈਮ ਉਹਨਾਂ ਦੇ ਨਿਗਾਹ 'ਚ ਲੱਕੜ ਦੇ ਖਿਡੌਣੇ ਨਜ਼ਰ ਆਏ, ਤੀਰ ਮਕਾਨਾ ਉਹ ਚੱਕੀਆਂ ਉਹਨਾਂ ਨੇ ਜੀ, ਉਹ ਚੱਕ ਕੇ ਅਤੇ ਉਹ ਕਹਿੰਦਾ ਜੀ ਜਿਹੜੇ ਉਹਨਾਂ ਦੇ ਸੀਗੇ ਲੈ ਕੇ ਗਏ ਅਤੇ ਉਹ ਕਹਿਣ ਲੱਗੇ ਵੀ ਅਸੀਂ ਮਤਲਬ ਵੀ ਕੁਛ ਨਹੀਂ, ਉਹਨਾਂ ਨੇ ਖਾਧਾ ਨਹੀਂ ਪੀਤਾ ਨਹੀਂ ਅਤੇ ਵੀ ਇੱਕ ਲੱਕੜ ਦੇ ਖਿਡੌਣੇ ਚੱਕੇ ਆ। ਉਹ ਕਹਿੰਦਾ ਵੀ ਲੱਕੜ ਦੇ ਖਿਡੌਣੇ ਪੁੱਤ ਕਿਉਂ ਚੱਕੇ ਤੁਸੀਂ? ਜਿਹੜਾ ਇੱਥੋਂ ਦਾ ਸੀਗਾ ਵਜੀਦਾ, ਵਜੀਦਾ ਜੀ ਅਸੀਂ ਤਾਂ ਕਹਾਂਗੇ, ਉਹ ਕਹਿੰਦਾ ਜੀ ਅਸੀਂ ਹੋ ਸਕਦਾ ਇਹ ਤੇਰਾ ਇਹ ਲੱਕੜ ਦੇ ਖਿਡੌਣੇ ਤੇਰਾ ਸਿਰ ਵੀ ਕੱਟ ਦੇਵਾਂਗੇ। ਉਹ ਫਿਰ ਡਰ ਗਿਆ, ਉਹਨਾਂ ਨੂੰ ਫਿਰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ। ਠੰਡੇ ਬੁਰਜ ਦੇ ਵਿੱਚ ਨਹੀਂ ਇਹਨਾਂ ਨੂੰ ਲੇਪ ਤਲਾਈ ਦਿੱਤੀ ਗਈ, ਨਹੀਂ ਇਹਨਾਂ ਨੂੰ ਖਾਣ ਪੀਣ ਨੂੰ ਚੀਜ਼ ਦਿੱਤੀ ਗਈ, ਭੁੱਖੇ ਰੱਖੇ ਵੀ ਆਪੇ ਮੰਨਣਗੇ। ਜਿਹੜੀ ਦਾਦੀ ਦੀ ਬੁੱਕਲ ਸੀ ਨਾ ਉਹਦੇ ਨਾਲ ਨਿੱਘ ਦੇ ਨਾਲ ਉਹ ਐਂ ਪੈ ਗਏ, ਦੋ ਰਾਤਾਂ ਕੱਟੀਆਂ। ਫਿਰ ਦੂਜੀ ਰਾਤ ਨੂੰ ਮੋਤੀ ਮਹਿਰਾ ਦੁੱਧ ਲੈ ਕੇ ਆਇਆ, ਮਗਰ ਮੋਹਰਾਂ ਦੇ ਕੇ ਪਹਿਰੇਦਾਰਾਂ ਨੂੰ ਆਪਦੀ ਜਨਾਨੀ ਦੇ ਗਹਿਣੇ ਗੁਣੇ ਦੇ ਕੇ ਮਗਰ ਦੀ ਪੌੜੀ ਲਾ ਕੇ ਚੜ੍ਹਿਆ।